ਅਲੀਯਨ ਵਲੀਉੱਲਾ ਨਾਦੇ ਅਲੀ ਨਾਦੇ ਅਲੀ ਅਲੀਯਨ ਵਲੀਉੱਲਾ ਲੰਘੋ ਲੰਘੋ ਯਾਰ ਤੁਸੀਂ ਤੇ ਲੰਘੋ ਓਏ ਚਾਕਸ਼ੀਆਂ ਵਾਲੇ ਤੇ ਸਾਰੇ ਲੰਘੇ ਹੋ ਗਏ ਲੰਘੋ ਲੰਘਦੇ ਹੋ ਲੰਘਦੇ ਹੋ ਲੰਘਦੇ ਹੋ ਏ ਬਾਬਾ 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 ਆ ਬਾਬਾ ਜੁਮਲਾ ਸੁਣਨਾ ਬਾਬੇ ਵਾਲਾ ਚੁਣ ਆਪਣੇ ਕਿਤੇ ਚਲੇ ਆਏ ਮੇਰੇ ਵੇਖੋ ਬਾਈ ਕਿਤੇ ਚਲੇ ਆਏ ਹੋ ਸਕੇ ਜੰਨਤ ਚ ਹੋ ਸਕੇ ਮੈਂ ਚਪੇੜ ਮਾਰ ਕੇ ਤੇਰੇ ਬਤਾਲੀ ਦੰਦ ਕੱਢ ਛੱਡਣ ਤਵਜੋ ਨਹੀਂ ਫਰਮਾਈ ਮੈਂ ਚਪੇੜ ਮਾਰ ਕੇ ਤੇਰੇ ਬਤਾਲੀ ਦੰਦ ਕੀ ਗੱਲ ਹੈ ਬਾਈ ਤੇ ਰਹਿਣ ਦੀ ਕੋਈ ਚਖੜੋ ਮੈਂ ਮਾਰ ਕੇ ਚਪੇੜ ਤੇਰੇ ਬਤਾਲੀ ਦੰਦ ਕੱਢ ਛੱਡਣ ਓਹੋ ਗਲਤ ਨਹੀਂ ਆ ਗਿਆ ਗਲਤ ਆਖਿਆ ਠੀਕ ਹੈ ਬੱਤੀ ਹੁੰਦੇ ਨੇ ਜਿਹੜਾ ਬਤੂਲ ਦੇ ਬੂਹੇ ਤੇ ਬੌਂਕੇ ਉਹ ਕੁੱਤਾ ਹੁੰਦਾ ਤੇ ਕੁੱਤੇ ਦੇ ਬਿਤਾਲੀ ਦੰਦ ਹੁੰਦੇ ਨੇ ਬਤਾਲੀ ਦੰਦਾਂ ਵਾਲਾ ਬੰਦਾ ਉਹ ਜਿਹੜਾ ਬਤੂਲ ਦੇ ਬੂਹੇ ਤੇ ਬੌਂਕੇ ਉਹ ਕੁੱਤਾ ਹੁੰਦਾ ਤੇ ਕੁੱਤੇ ਦੇ ਬਿਤਾਲੀ ਦੰਦ ਹੁੰਦੇ ਨੇ ਤੂੰ ਉਹ ਹੀ ਇੱਥੇ ਚੱਲ ਜੰਨਤ ਨਹੀਂ ਜਾਣਾ ਉੱਥੋਂ ਆਰਡਰ ਸਖਤੇ ਉਹਨਾਂ ਕਿਹਾ ਚਲੋ ਬਾਈ ਆਪਣੀਆਂ ਆਪਣੀਆਂ ਪੋਸਟਾਂ ਤੇ ਚਲੋ ਬੰਦਾ ਗ੍ਰਿਫਤਾਰ ਹੋ ਗਿਆ ਉਹਨਾਂ ਕਿਹਾ ਨਾ ਨਾ ਅਸਾਂ ਨਹੀਂ ਜਾਣਾ ਸਾਡਾ ਇਤਜਾਜ ਅਸੀਂ ਮੌਲਾ ਅੱਗੇ ਹੱਥ ਖੜ ਕਰ ਪੈਣਾ ਮੌਲਾ ਅਸਾਂ ਨਹੀਂ ਜਾਣਾ ਦੂਜੀਆਂ ਪੋਸਟਾਂ ਤੇ ਮੌਲਾ ਫਰਮਾਇਆ ਕਿਉਂ ਨਹੀਂ ਜਾਣਾ ਮਾਲਕਾ ਦਾ ਮੌਲਾ ਇਹ ਆਦੇ ਨੇ ਅੱਗੇ ਵੀ ਬੰਦੇ ਗ੍ਰਿਫਤਾਰ ਹੋਏ ਨੇ ਅਸਾਂ ਇਤਜਾਜ ਨਹੀਂ ਕੀਤਾ ਆ ਬਾਬਾ ਜਿਹੜਾ ਨਾ ਇਹਦਾ ਸਾਨੂੰ ਤਾਰਫ ਕਰਾਓ ਇਹ ਕੌਣ ਹੈ ਉੱਥੋਂ ਆ ਲੈ ਲੁਕ ਲੁਕ ਕੇ ਇੱਥੋਂ ਤਾਂ ਹੀ ਪਹੁੰਚਿਆ ਸਮੁੰਦਰ ਬਣੇ ਅਮ
ਸਿੰਧ ਕਰਮ ਵੇਖਿਆ ਏ ਮੌਕੇ ਤੇ ਨਾਮ ਦੇਈਦਾ ਮੈਨੂੰ ਥੁੜਕਾ ਛੱਡਣ ਲੱਗਾ ਏ ਕਲੰਦਰ ਦਾ ਸਿੰਧ ਵਿੱਚ ਕਰਮ ਵੇਖਿਆ ਏ ਗਿਆ ਹਾਂ ਉਥਾ ਨਵਾਂ ਕੰਮ ਵੇਖਿਆ ਏ ਇਹ ਸਾਜਦ ਕਲੰਦਰ ਦਾ ਥੋੜਾ ਕਰਿਸ਼ਮਾ ਉਹ ਮੈਂ ਕਿਰਾੜਾਂ ਦੇ ਘਰ ਦੇ ਆਲਮ ਵੇ ਦਮ ਦਮ ਅਲੀ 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 ਮੁਨਾਕਬ ਹੈ ਜਿਹੜਾ ਸਰਕਾਰ ਦੀ ਜ਼ਬਾਨ ਚੋਂ ਨਿਕਲਿਆ ਭੂਪਨ ਪਦ ਭੂਪੀ ਅਲੀ ਅਗਲ ਸਿਰ ਬੀਜ ਪਾਇਓ ਗਗਨਨ ਪਰ ਮਲਕ ਤੇਰੇ ਨਾਮ ਕੋ ਪੁਕਾਵਤ ਹੈ ਐਸੋ ਕਿਰਪਾਲ ਨਿਹਾਲ ਜਗਤ ਕੇ ਸੁਧਾਰਨ ਕੋ ਜੋ ਬਦਾਮਾ ਵੀਰ ਧਨੀ ਵਸ਼ਮ ਕਿਆ ਛੁਲਾਵਤ ਹੈ ਸਰਵਰ ਕੇ ਮਦਦਗਾਰ ਵਿਕਟ ਘਾਟ ਕਾਟਨ ਕੋ ਹਰ ਜਗਤ ਸੇ ਨਿਰਾਲੇ ਹਰ ਤਬ ਮਸਾਵਤ ਹੈ ਜਰੀਅਲ ਮਦ ਸਦਰਦਾਜ ਹਰ ਬਰ ਮੋਜ਼ਫਰ ਯਾਬ ਵੀ ਤਾਲਿਬ ਕੇ ਨੰਦ ਕਠ ਮੁਸ਼ਕਲ ਮੁਆਵਤ ਹੈ ਦਮ ਦਮ ਫਰਦੇਸਾਨੀ ਮੈਂ ਇਹਦਾ ਹੁਣ ਪੜ੍ਹਨ ਲੱਗਾ ਇਹਦਾ ਮੈਂ ਫਰਦੇਸਾਨੀ ਪਾ ਕੇ ਧਮਾਲ ਨਾ ਸ਼ਹਿਨਸ਼ਾਹ ਸੇਵਨ ਦਾ ਇਲਾਕਾ ਸੇਵਨ ਦੀ ਧਰਤੀ ਸਿੰਧ ਦਾ ਏਰੀਆ ਚੌਕੇ ਚਾਕੇ ਆਪਣੇ ਮੁਰਸ਼ਦ ਦਾ ਤਾਰਫ ਕਰਾ ਰਹੇ ਨੇ ਮੇਰਾ ਮੁਰਸ਼ਦ ਕੌਣ ਹੈ ਲਾਜਪਾਲ ਰਮਾਨੰਦ ਜਿਹੜਾ ਕਾਬੇ ਅੰਦਰ ਆਇਆ ਸ਼ੇਰ ਕਸੀਦੇ ਦਾ ਪੜ੍ਹਨ ਲੱਗਾ ਮੌਲਾ ਅਲੀ ਕਿਵੇਂ ਆਏ ਨੇ ਇਹ ਪੁੱਤਰਾਂ ਦੀ ਤਾਰੀਫ ਹੈ ਪੈਲੀ ਹੁਣ ਆਓ ਜ਼ਰਾ ਸਰਕਾਰ ਨੂੰ ਵੇਖੀਏ ਕਿ ਬਾਦਸ਼ਾਹ ਕਿਵੇਂ ਆਏ ਨੇ ਇਹਦੇ ਉੱਤੇ ਤੁਸਾਂ ਮੈਂ ਇਸ਼ਾਰਾ ਕਰਨਾ ਸਰਦਾਰ ਦੇ ਆਜ਼ਾਦਾਰ ਜਸ਼ਨ ਮਨਾਉਣ ਵਾਸਤੇ ਸੋਹਣੇ ਬਣ ਕੇ ਸੋਹਣੇ ਬਾਰਗਾਹ ਹੁਸੈਨ ਦੇ ਵਿੱਚ ਬੈਠੇ ਹੋ ਅਤੇ ਮੈਂ ਚਾਹਾਂ
ਕੇਕ ਨਾ ਜਸ਼ਨ ਦਾ ਸਮਾਂ ਬਣ ਜਾਵੇ। ਠੀਕ ਹੈ ਜੀ, ਅਲੀ ਬਾਦਸ਼ਾਹ ਆਏ ਨੇ, ਹੋਇਆ ਕਿਆ ਹੈ, ਸ਼ਾਹ ਕੰਧਾ ਪਾੜ ਕੇ